भाई साहब होना पासों सरवण किया है। ये पावन शब्द बिहागड़ा राग दे अंदर सोढ़ी सुल्तान धन धन साहब श्री गुरु रामदास सच्चे पातशाह महाराज जी का उचारण किया होया। गुरु ग्रंथ साहब महाराज जी दे पावन पवित्र अंग 537 38 ते सुभाए मान है। पावन पवित्र शब्द दी विचार दास ने आप संगतां दे नाल सांझी करनी है। साध संगत बड़े प्यार दे नाल बड़ी भावना दे नाल बड़ी एकाग्रता दे नाल आपां गुरु दी गोद विच बैठ के विचारां जेड़ियां ने वो सरवण करनियां ने। आओ साध संगत बख्शो असीस शब्द दी विचार प्रारंभ करन तो पहला सारे एक वारी कृपा करो जी, आखो जी सतनाम श्री वाहे वाहे गुरु साहेब जी। राग बिहागड़ा शांत महला चौथा कर पहला एक ओंकार सतगुर प्रसाद। अज दा ए पावन पवित्र शब्द धन धन साहिब श्री गुरु रामदास सच्चे पातशाह महाराज जी दा उन्हां दी रसना तो उचारण किया होया है। अते घर पहला सतगुरु पातशाह जी ने सानू ये पावन शब्द पहले घर विच गाउण दी तागीद कीती है, पहले घर विच गाउण दी हदायत कीती है। अगे सतगुरु पातशाह जी ने मूल मंत्र दा संखेप रूप जेड़ा है वो वर्णन कीता है। महाराज कहिंदे ने एक ओंकार भाव परमात्मा एक है, वाहिगुरु एक है, रब एक है। साध संगत आपां गुरु ग्रंथ साहिब महाराज जी दी पावन बाणी पढ़दे हाँ ते पावन बाणी दे विच सतगुरु पातशाह जी कृपा करदे ने एको है भाई एको है साहेब मेरा एको है। भाव परमात्मा एक है, रब एक है। जां आपां पावन बाणी दे विच्चों बचन पढ़दे हाँ सरबंग साचा एक है दूजा ना ही कोई। कहिंदे ओ एक परमात्मा है, उस एक तो बिना होर कोई नहीं, उस एक तो बिना होर कोई नहीं। जां बाबा जी ने बाणी दे विच किया एकम एकंकार निराला अमर अजोनी जात ना जाला अगम अगोचर रूप ना रेखिया खोजत खोजत घट घट देखिया। हुण महाराज कहिंदे रब एक है परमात्मा एक है ते उहदी प्राप्ति किद्दां हुंदी है? सतगुर प्रसाद उस रब दी उस वाहेगुरु दी प्राप्ति जिहड़ी है उह गुरु दी कृपा नाल हुंदी है। कहण तो भाव सच्चे गुरु तो बिना उस परमात्मा नूं उस वाहेगुरु नूं नहीं पाया जा सकदा। हर हर नाम त्याई है मेरी जिंदड़िए गुरमुख नाम अमोले राम। सतगुरु पातशाह जी इस जिंद नूं
संबोधन करते ने कि हे मेरीए जिंदे, हे मेरीए जिंदड़िए, उस परमात्मा दा नाम त्या, उस परमात्मा दी इबादत कर, भाव उस परमात्मा दी बंदगी कर। वेखो साध संगत, जेड़ा रब दी भगती करता है ना, रब दी भगती करता है, गुरु ग्रंथ साहब दी बाणी दे विच उनु बड़ा सत्कार दिता गया है। ध्यान देना जी, जेड़ी मैं बेनती करन लगा, जेड़ा रब दी भगती करता है, परमात्मा दा नाम जपदा है, गुरु ग्रंथ साहब दी पावन बाणी दे विच उनु बड़ा सत्कार दिता गया है। आपां पढ़दे हां ना पावन बाणी, हों कुरबानै जाऊं मेहरबाना, हों कुरबानै जाऊं, हों कुरबानै जाओ तिन्ना कै लैण जो तेरा नाऊं, लैण जो तेरा नाऊं तिन्ना कै हों सद कुरबानै जाऊं। महाराज कहिंदे एक दिन नहीं, दो दिन नहीं, तीन दिन नहीं, गुरु साहब कहिंदे मैं सदा ही उहदे तों कुरबान आ, मैं सदा ही उहदे तों बलहा रहा, किहदे तों, जिहड़ा परमात्मा की भगती करदा है। काया रंगण जे थीए प्यारे, पाईए नाउ मजीठ, रंगण वाला जे रंगे साहिब, ऐसा रंग ना डीठ, जिनके चोले रतड़े प्यारे, कंत तिना के पास धूड़ तिना की जे मिले जी, कहो नानक की अरदास। वेखो किन्ना सत्कार उस गुरसिख नू महाराज ने बाणी दे विच बख्शिश कीता, जेड़ा गुरसिख रब की भगती करता है, परमात्मा की भगती करता है। महाराज ने ते इथों तक कह दिता, जन नानक धूड़ मंगै तिस गुरसिख की, जो आप जपै अवरा नाम जपावै। महाराज कहिंदे मैं उस गुरु दे सिख दी चरणा दी धूड़ी लोचदा आ। किहड़े सिख दी? जेड़ा सिख आप ते परमात्मा दा नाम जपदा है, नाल दूजिया नूं भी प्रेरदा है, दूजिया नूं भी परमात्मा दा नाम जपाउंदा है। कहण तों मुराद, जेड़ा नाम जपदा है, रब दी भगती करदा है, परमात्मा दी भगती करदा है, मेरे पातशाह ने उन्हूं बाणी दे विच बड़ा सत्कार दिता है। हुण ध्यान देना साध संगत, उन्हां बारे भी गुरु ग्रंथ साहब की बाणी दे विच लिखिया, जेड़े परमात्मा की भगती नहीं करते, जेड़े रब की बंदगी नहीं करते, उन्हां बारे सतगुरु पातशाह जी की कहिंदे ने? महाराज कहिंदे ने, जिन्नी ऐसा हर नाम ना चेते हो, से काहे जग आए राम राजे। महाराज कहिंदे जेड़े रब की भगती नहीं करते, जेड़े परमात्मा की भगती नहीं करते, जेड़े परमात्मा का नाम नहीं जपते, उन्होंने तो इस संसार दे विच आना ही नहीं सी चाहिदा। मैं नहीं कहिंदा, सतगुरु पातशाह जी कहिंदे ने, जिन्नी ऐसा हर नाम ना चेते हो, से काहे जग आए राम राजे। महाराज कहिंदे क्यों वो इस दुनिया दे विच आए? परमात्मा की भगती नहीं करते, जेडे परमात्मा की बंदगी नहीं करते। बाबा जी ने तो इथों तक भी कह दिता, सतगुर जिनी ना सेवियो, शब्द ना कीतो विचार, ओए मानुख जून ना आखी है पशु ढोर गवार। गुरु ग्रंथ साहब की बाणी दे विच ना एक गुरु रामदास महाराज का ही बड़ा प्यारा बचन आउंदा है, उन्हां दे प्रथाए जिहड़े रब की भगती नहीं करते। बहुत वारी आपां सतगुरु पातशाह जी का वह बचन पढ़ते भी हाँ तो सुनते भी हाँ। गुरु रामदास महाराज कहिंदे ने, जिहड़े रब की भगती नहीं करते, जिहड़े परमात्मा की भगती नहीं करते, बाबा जी कहिंदे, जिन हर हिरदै नाम ना बसियो, तिन मात कीजै हर बांझा। कहिंदे जिहड़े रब की भगती नहीं करते, जिहड़े परमात्मा की भगती नहीं करते, जिस माँ ने ऐसे बंदिया नूं जन्म दिता है, उस माँ नूं चाहीदा सी बांझ रहिंदी, इहो जे बंदिया नूं जन्म ही ना देंदी, जिहड़े बंदे रब की भगती नहीं करते, जिहड़े बंदे परमात्मा की भगती नहीं करते। पर साध संगत, जिहड़े रब की भगती करते ने, महाराज कहिंदे, जिन गुरमुख नाम ध्याया, आए ते परवान,
ਨਾਨਕ ਕੁੱਲ ਉਧਾਰੇ ਆਪਣਾ ਦਰਗੈ ਪਾਵੇਂ ਮਾਨ। ਜਿਨ੍ਹਾਂ ਕੋਲ ਰੱਬ ਦੀ ਭਗਤੀ ਨਹੀਂ, ਮਹਾਰਾਜ ਕਹਿੰਦੇ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਆਉਣਾ ਨਹੀਂ ਸੀ ਚਾਹੀਦਾ, ਪਰ ਜਿਹੜੇ ਰੱਬ ਦੀ ਭਗਤੀ ਕਰਦੇ ਨੇ, ਮਹਾਰਾਜ ਕਹਿੰਦੇ ਜਿਨ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ, ਪਰਮਾਤਮਾ ਦੇ ਨਾਮ ਨੂੰ ਜਪਣਾ ਕੀਤਾ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਉਹਨਾਂ ਦਾ ਇਸ ਸੰਸਾਰ ਦੇ ਵਿੱਚ ਆਉਣਾ ਪ੍ਰਵਾਨ ਹੈ। ਨਾਨਕ ਕੁੱਲ ਉਧਾਰੈ ਆਪਣਾ ਦਰਗੈ ਪਾਵੇਂ ਮਾਨ। ਅਤੇ ਸੱਚ ਜਾਣਿਓ ਭਾਗਾਂ ਵਾਲਿਓ, ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਮਾਣ ਇੱਜ਼ਤ ਵਡਿਆਈ ਪੱਤ ਮਿਲਦੀ ਹੈ ਜਿਹੜੇ ਪਰਮਾਤਮਾ ਦੀ ਭਗਤੀ ਕਰਦੇ ਨੇ। ਜਿਉਂਦੇ ਜੀ ਤੇ ਉਹਨਾਂ ਨੂੰ ਮਾਣ ਇੱਜ਼ਤ ਪੱਤ ਵਡਿਆਈ ਮਿਲਦੀ ਹੈ, ਸੱਚ ਜਾਣਿਓ ਭਗਤਾਂ ਭਾਗਾਂ ਵਾਲਿਓ, ਮਰਨ ਤੋਂ ਬਾਅਦ ਵੀ ਪਰਮਾਤਮਾ ਦੇ ਘਰ ਵਿੱਚ ਉਹਨਾਂ ਨੂੰ ਮਾਣ ਇੱਜ਼ਤ ਅਤੇ ਵਡਿਆਈ ਮਿਲਦੀ ਹੈ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਜਿਹੜੇ ਪਰਮਾਤਮਾ ਦੀ ਭਗਤੀ ਕਰਦੇ ਨੇ। ਹੁਣ ਸ਼ਬਦ ਦੀ ਪਹਿਲੀ ਪੰਕਤੀ ਦੇ ਅੰਦਰ ਨਾ ਮਹਾਰਾਜ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪ, ਉਸ ਵਾਹਿਗੁਰੂ ਦਾ ਨਾਮ ਜਪ। ਧਿਆਨ ਦੇਣਾ ਸਾਧ ਸੰਗਤ, ਨਾਮ ਇਕੱਲਾ ਰਸਨਾ ਦੇ ਨਾਲ ਨਹੀਂ ਜਪਣਾ। ਇਹ ਨਾ ਹੋਵੇ ਹਰ ਹਰ ਕਰੈਂ ਨਿਤ ਕਪਟ ਕਮਾਵੇਂ, ਅਸੀਂ ਰੱਬ ਦਾ ਨਾਮ ਵੀ ਜਪੀ ਜਾਈਏ ਅਤੇ ਮਾੜੇ ਕੰਮ ਵੀ ਕਰੀ ਜਾਈਏ। ਅੱਜ ਨਾ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਇਹ ਗੱਲ ਕਹਿ ਦਿੰਦੇ ਨੇ, ਜੀ ਵੇਖੋ ਜੀ ਫਲਾਣੇ ਨੇ ਤਾਂ ਅੰਮ੍ਰਿਤ ਛਕਿਆ, ਫਲਾਣਾ ਇੱਦਾਂ ਦੇ ਕੰਮ ਕਰਦਾ ਹੈ, ਵੇਖੋ ਜੀ ਫਲਾਣੇ ਨੇ ਤਾਂ ਉਹ ਨਾਮ ਜਪਦਾ, ਫਲਾਣਾ ਇੱਦਾਂ ਦਾ ਕੰਮ ਕਰਦਾ ਹੈ। ਸਾਧ ਸੰਗਤ, ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ, ਅਰਦਾਸ, ਹੁਣ ਵੇਖੋ ਮਹਾਰਾਜ ਕਹਿੰਦੇ ਬਹੁਤ ਨੇ ਇਸ ਸੰਸਾਰ ਦੇ ਵਿੱਚ ਹਰ ਹਰ ਕਰੈਂ ਨਿਤ ਕਪਟ ਕਮਾਵੇਂ, ਵੀ ਉਹ ਰੱਬ ਦੀ ਭਗਤੀ ਵੀ ਕਰਦੇ ਨੇ ਅਤੇ ਉਹ ਮਾੜੇ ਕੰਮ ਵੀ ਕਰੀ ਜਾਂਦੇ ਨੇ। ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ ਅਰਦਾਸ, ਅਤੇ ਅਰਦਾਸ ਦੇ ਵਿੱਚ ਆ ਪਹਿਰਾ ਆਉਂਦਾ ਹੈ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੇ। ਹੁਣ ਉੱਥੇ ਸਾਧ ਸੰਗਤ ਤਿੰਨ ਵਾਰੀ ਵਾਹਿਗੁਰੂ ਸ਼ਬਦ ਆਇਆ, ਤਿੰਨ ਵਾਰੀ ਵਾਹਿਗੁਰੂ ਸ਼ਬਦ ਉੱਥੇ ਆਇਆ। ਉਹਦਾ ਮਤਲਬ ਪਤਾ ਕੀ ਹੈ? ਮਹਾਰਾਜ ਕਹਿੰਦੇ ਤੂੰ ਰਸਨਾ ਦੇ ਨਾਲ ਤੇ ਰੱਬ ਦਾ ਨਾਮ ਜਪਣਾ ਹੀ ਜਪਣਾ ਹੈ, ਪਰ ਇੱਕ ਗੱਲ ਚੇਤੇ ਰੱਖੀ ਸੱਜਣਾ, ਕੱਲਾ ਰਸਨਾ ਦੇ ਨਾਲ ਰੱਬ ਦਾ ਨਾਮ ਨਾ ਜਪੀ, ਤੂੰ ਉਸ ਨਾਮ ਨੂੰ ਮਨ ਦੇ ਵਿੱਚ ਵੀ ਟਿਕਾ ਕੇ ਰੱਖਣਾ ਹੈ, ਉਸ ਨਾਮ ਨੂੰ ਮਨ ਦੇ ਵਿੱਚ ਵੀ ਟਿਕਾਉਣਾ ਹੈ। ਅਤੇ ਉਹ ਜਿਹੜਾ ਨਾਮ ਹੈ ਨਾ, ਉਹ ਤੇਰੇ ਕਰਮਾਂ ਦੇ ਵਿੱਚ ਵੀ ਦਿਸਣਾ ਚਾਹੀਦਾ ਹੈ, ਕਰਮਾਂ ਦੇ ਵਿੱਚ, ਤੇਰੇ ਕਰਮ ਇੱਦਾਂ ਦੇ ਹੋਣ, ਤੇਰਾ ਕਿਰਦਾਰ ਇੱਦਾਂ ਦਾ ਹੋਵੇ, ਤੇਰਾ ਆਚਾਰ ਇੱਦਾਂ ਦਾ ਹੋਵੇ, ਫਲਾਣਾ ਬੰਦਾ ਇਹ ਗੱਲ ਕਹਿਣ 'ਤੇ ਮਜਬੂਰ ਹੋ ਜਾਵੇ ਵੀ ਉਹਦੇ 'ਤੇ ਪਰਮਾਤਮਾ ਦੀ ਬੜੀ ਕਿਰਪਾ ਹੈ, ਉਹਦੇ 'ਤੇ ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਪਰਮਾਤਮਾ ਦੀ ਬੜੀ ਰਹਿਮਤ ਹੈ। ਕਿਉਂ? ਕਿਉਂਕਿ ਉਹ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹ ਵਾਹਿਗੁਰੂ ਦੀ ਬੰਦਗੀ ਕਰਦਾ ਹੈ। ਸਾਧ ਸੰਗਤ, ਮਹਾਰਾਜ ਕਹਿੰਦੇ ਰਸਨਾ ਕਰਕੇ ਅਤੇ ਨਾਮ ਜਪਣਾ ਹੈ, ਇਸ ਨਾਮ ਨੂੰ ਅਸੀਂ ਆਪਣੇ ਮਨ ਦੇ ਵਿੱਚ ਵੀ ਟਿਕਾ ਕੇ ਰੱਖਣਾ ਹੈ, ਭਾਵ ਮਨ ਕਰਕੇ ਨਾਮ ਜਪਣਾ ਹੈ, ਅਤੇ ਨਾਮ ਜਿਹੜਾ ਹੈ ਇਹ ਸਾਡੇ ਕਰਮਾਂ ਦੇ ਵਿੱਚ ਵੀ ਆਉਣਾ ਚਾਹੀਦਾ ਹੈ, ਕਰਮਾਂ ਦੇ ਵਿੱਚ ਵੀ ਹੋਣਾ ਚਾਹੀਦਾ, ਜਿਹਨੂੰ ਬਾਬਾ ਜੀ ਬਾਣੀ ਦੇ ਵਿੱਚ ਕਹਿੰਦੇ ਨੇ, ਫਰੀਦਾ ਜਿੰਨੀ ਕੰਮੀ ਨਾ ਹੈ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਜਿਨ੍ਹਾਂ ਨੂੰ ਬਾਬਾ ਜੀ ਨੇ ਬਾਣੀ ਦੇ ਵਿੱਚ ਕਿਹਾ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਰਸਨਾ ਤੋਂ ਤੂੰ ਪਰਮਾਤਮਾ ਦਾ ਨਾਮ ਜਪਣਾ ਹੈ, ਵਾਹਿਗੁਰੂ ਦਾ ਨਾਮ ਜਪਣਾ ਹੈ, ਉਹ ਨਾਮ ਤੇਰੇ ਮਨ ਦੇ ਵਿੱਚ ਵੀ ਹੋਣਾ ਚਾਹੀਦਾ ਏ, ਅਤੇ ਉਹ ਨਾਮ ਜਿਹੜਾ ਹੈ ਉਹ ਤੇਰੇ ਕਰਮਾਂ ਦੇ ਵਿੱਚ ਵੀ ਹੋਣਾ ਚਾਹੀਦਾ, ਤੇਰੇ ਕਰਮ ਏਡੇ ਸੋਹਣੇ ਹੋਣ ਪਰਮਾਤਮਾ ਦਾ ਨਾਮ ਜਪ ਕੇ। ਹੁਣ ਸਾਧ ਸੰਗਤ ਧਿਆਨ ਦੇਣਾ, ਇਸ ਸੰਸਾਰ ਦੇ ਵਿੱਚ ਆਉਣ ਦਾ ਸਾਡਾ ਮਨੋਰਥ ਕੀ ਹੈ? ਇਸ ਸੰਸਾਰ ਦੇ ਵਿੱਚ ਸਾਡਾ ਆਉਣ ਦਾ ਮਨੋਰਥ ਕੀ ਹੈ? ਕਿਉਂ ਆਏ ਹਾਂ ਅਸੀਂ ਇਸ ਸੰਸਾਰ ਦੇ ਵਿੱਚ? ਮਹਾਰਾਜ ਕਹਿੰਦੇ ਨੇ ਇੱਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ। ਸਾਧ ਸੰਗਤ, ਅਸੀਂ ਕਿਹੜਾ ਕੰਮ ਕਰਨ ਵਾਸਤੇ ਆਏ ਹਾਂ ਇਸ ਸੰਸਾਰ ਦੇ ਵਿੱਚ? ਅਸੀਂ ਪਰਮਾਤਮਾ ਦਾ ਨਾਮ ਜਪਣ ਵਾਸਤੇ ਆਏ ਹਾਂ। ਮਹਾਰਾਜ ਕਹਿੰਦੇ ਜੇ ਤੂੰ ਨਾਮ ਜਪੇਗਾ ਨਾ, ਪਰਮਾਤਮਾ ਦੀ ਭਗਤੀ ਕਰੇਗਾ, ਫਿਰ ਤੇਰਾ ਇਸ ਸੰਸਾਰ ਦੇ ਵਿੱਚ ਆਉਣਾ ਸਫਲਾ ਹੈ, ਫਿਰ ਤੇਰਾ
इस संसार दे विच आ के फिर तेरा कार्य जेड़ा है वह पूरा होंदा है जे तू परमात्मा दा नाम जपेगा। एको नाम त्याए मन मेरे कार्य तेरा होवै पूरा, तां तेरा कार्य पूरा होवेगा जे तू परमात्मा दी भगती करेगा, जे तू परमात्मा दी बंदगी करेगा, उस वाहेगुरु दी उस परमेश्वर दी वडियाई करेगा। हुण साध संगत जो आप पावन बाणी पढ़ते हाँ तो गुरु ग्रंथ साहब की पावन बाणी के बेअंत इदा के बचन आते हैं जिदे महाराज कहें उस परमात्मा का नाम जप, उस वाहेगुरु का नाम जप। पढ़ो पावन बाणी, महाराज कहें नाम सिमर राम सिमर, यह तेरे काज है माया को संग त्याग, प्रभ जू की शरण लाग, जगत सुख माण मिथ्या झूठो सब साज है। भाव उस परमात्मा की भगती कर, अमृत नाम निदान है मिल पीवो पाई। कल दे दीवाना विच भी दास ने बेनती की सी, महाराज कहिंदे जप मन सत नाम सदा सत नाम। हुण गुरु साहब कहिंदे रब की भगती कर, परमात्मा की भगती कर, वाहिगुरु का नाम जप। ते साध संगत अगे महाराज इसे बंद दे विच इसे पंक्ति दे विच कहिंदे ने कि जिहड़ा परमात्मा का नाम है ना, परमात्मा का नाम ये बड़ा अमोलक है। परमात्मा का नाम जिहड़ा है ये बड़ा अमोलक है, भाव इहदा मुल नहीं, इहदा मुल कोई नहीं। आपां पावन बाणी पढ़ते हाँ, पावन बाणी दे विच बचन आउंदे ने, महाराज कहिंदे नाम तुल कश अवर ना होए। महाराज कहिंदे ने नाम दे बराबर कुछ भी नहीं, परमात्मा दे नाम दे बराबर कुछ भी नहीं। सारियां चीज़ां परमात्मा दे नाम तो थले ने, परमात्मा दे नाम तो थले ने। गुरु साहब ने ते बाणी च कहा नाम अमोलक रतन है, परमात्मा दा नाम बड़ा कीमती रतन है, ते एदी प्राप्ति कित्थों हुंदी है, एदी प्राप्ति पूरे गुरु पासों हुंदी है। पातशाह कहिंदे ने नाम बड़ा कीमती रतन है, परमात्मा दा नाम जप ते परमात्मा दे नाम दी तेनू प्राप्ति कित्थों होनी है, पूरे गुरु दे कोलों। आपां गुरु नानक साहब दा बचन पढ़दे हां ना, जिस जल निद कारण तुम जग आए, सोए अमृत गुर पाही जियो, छोडो वेस भेख चतुराई, दुबदा ए फल नाही जियो। महाराज कहिंदे ने तू इस संसार दे विच परमात्मा दा नाम जपण वास्ते आया है, ओ नाम जेड़ा बहुत ज़्यादा कीमती है, ते उस नाम दी प्राप्ति कित्थों हुंदी है, उस नाम दी प्राप्ति पूरे गुरु दी शरण दे विच आके हुंदी है। हर रस बिदा हर मन प्यारा, मन हर रस नाम चकोले राम। हर रस बिदा, साध संगत जेदा मन हरी दे नाम विच विजया गया, भाव जेदा मन परमात्मा दे नाम विच एकमिक हो गया। महाराज कहिंदे ने जेदा मन परमात्मा दे नाम विच एकमिक हो गया ना, फिर इहनू ओ परमात्मा जेड़ा है ओ बड़ा प्यारा लगन लग पैंदा है, ओ वाहिगुरु जेड़ा है ओ बड़ा प्यारा लगन लग पैंदा है। हुण साध संगत ये गल पक्की है, जेदा मन माया दे विच गलतान है, जेदा मन मोह माया दे विच फसिया है, जेदा मन विशे वकारां दे विच फसिया है, उनू रब परमात्मा प्यारा नहीं लगता, उनू रब दा नाम प्यारा नहीं लगता। तुसी जिन्ना मर्जी उनू कही जाओ भाई रब दी भगती कर, परमात्मा दी भगती कर, वो कदी भी भगती वाले पासे नहीं आवेगा। क्यों? क्योंकि उहदा मन जिहड़ा वह मोह माया दे विच फसिया होया है, उहदा मन जिहड़ा है वह विशे वकारां दे विच फसिया होया है। महाराज कहिंदे रब उहनू ही प्यारा लगता है, परमात्मा दा नाम उहनू ही प्यारा लगता है जिहदा मन परमात्मा दे नाम विच विज गया, भाव जिहड़ा परमात्मा दे नाम विच एकमिक हो गया। आपां जदों गुरु ग्रंथ साहब की बाणी पढ़ते हाँ, गुरु ग्रंथ साहब की बाणी विचों एक दो बचन मैं आप जी दे नाल सांझे करन लगा भी वाकई जिन्हां दा मन परमात्मा दे नाम विच विज गया, परमात्मा दे नाम नाल एकमिक हो गया, जिन्हां दा परमात्मा दे नाल जिन्हां दी गूढ़ी सांझ बन गई,
ਉਹ ਫਿਰ ਪਰਮਾਤਮਾ ਤੋਂ ਬਿਨਾਂ ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦੇ। ਉਹਨਾਂ ਦੀ ਫਿਰ ਅਵਸਥਾ ਕੀ ਬਣ ਜਾਂਦੀ ਹੈ? ਉਹਨਾਂ ਦੀ ਅਵਸਥਾ ਬਣ ਜਾਂਦੀ ਹੈ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਹੋਵੇ ਪ੍ਰਭ ਮੇਰਾ। ਉਹਨਾਂ ਦੀ ਅਵਸਥਾ ਬਣ ਜਾਂਦੀ ਹੈ ਮੇਰਾ ਮਨ ਲੋਚੈ ਦਰਸ਼ਨ ਤਾਈ ਬਿਲਪ ਕਰੈ ਚਾਤਰੀ ਕੀ ਨਿਆਈ ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੇ ਬਿਨ ਦਰਸ਼ਨ ਸੰਤ ਹਾਰੇ ਜੀਓ। ਉਹ ਫਿਰ ਗੁਰੂ ਤੋਂ ਬਿਨਾਂ ਪਰਮਾਤਮਾ ਤੋਂ ਬਿਨਾਂ ਰਹਿ ਨਹੀਂ ਸਕਦੇ। ਹੁਣ ਵੇਖੋ ਜੇ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ ਤੇ ਆਪਾਂ ਗੁਰੂ ਨਾਨਕ ਸਾਹਿਬ ਦੇ ਰਹਿ ਰਾਸ ਦੇ ਵਿੱਚ ਬਚਨ ਪੜ੍ਹਦੇ ਹਾਂ ਕਿੰਨਾ ਪਿਆਰ ਹੈ ਗੁਰੂ ਨਾਨਕ ਸਾਹਿਬ ਦਾ ਉਸ ਰੱਬ ਦੇ ਨਾਲ। ਮਹਾਰਾਜ ਕਹਿੰਦੇ ਨੇ ਆਖਾਂ ਜੀਵਾਂ, ਗੁਰੂ ਨਾਨਕ ਸਾਹਿਬ ਕਹਿੰਦੇ ਹੇ ਰੱਬ ਜੀ, ਹੇ ਪਰਮਾਤਮਾ ਜੀ, ਜੇ ਤੇ ਮੈਂ ਤੁਹਾਡਾ ਨਾਮ ਜਪਦਾ ਹਾਂ ਤੇ ਮੈਂ ਜਿਉਂਦਾ ਹਾਂ, ਵਿਸਰੈ ਮਰ ਜਾਊਂ। ਪਰਮਾਤਮਾ ਇੱਕ ਸਕਿੰਟ ਮੈਨੂੰ ਤੇਰਾ ਨਾਮ ਵਿਸਰ ਜਾਵੇ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ, ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਤੇ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਜਿਹੜਾ ਪਰਮਾਤਮਾ ਨੂੰ ਪਿਆਰ ਕਰਦਾ ਹੈ, ਜਿਹਦਾ ਮਨ ਵਿੱਜ ਗਿਆ, ਉਹ ਪਰਮਾਤਮਾ ਤੋਂ ਬਿਨਾਂ ਨਹੀਂ ਰਹਿ ਸਕਦਾ, ਉਹ ਵਾਹਿਗੁਰੂ ਤੋਂ ਬਿਨਾਂ ਨਹੀਂ ਰਹਿ ਸਕਦਾ। ਤੇ ਅੱਗੇ ਮਹਾਰਾਜ ਕਹਿੰਦੇ ਨਾਮ ਝਕੋਲੇ ਰਾਮ, ਫਿਰ ਉਹਦਾ ਮਨ ਜਿਹੜਾ ਹੈ ਉਹ ਮੋਹ ਮਾਇਆ ਵਾਲੇ ਪਾਸੇ ਨਹੀਂ ਜਾਂਦਾ, ਉਹਦਾ ਮਨ ਸਦਾ ਹੀ ਪਰਮਾਤਮਾ ਦੇ ਨਾਮ ਦੇ ਵਿੱਚ ਚੁੱਭੀਆਂ ਲਾਉਂਦਾ ਹੈ। ਗੁਰਮਤ ਮਨ ਠਹਿਰਾਈ ਹੈ ਮੇਰੀ ਜਿੰਦੜੀਏ, ਅਨਤ ਨਾ ਕਾਹੂ ਡੋਲੇ ਰਾਮ। ਹੁਣ ਸਾਧ ਸੰਗਤ, ਜਿਹਦਾ ਮਨ ਪਰਮਾਤਮਾ ਦੇ ਨਾਮ ਵਿੱਚ ਵਿੱਜ ਗਿਆ, ਜਿਹਦਾ ਰੱਬ ਦੇ ਨਾਲ ਪਿਆਰ ਪੈ ਗਿਆ, ਜਿਹਦਾ ਮਨ 24 ਘੰਟੇ ਪਰਮਾਤਮਾ ਦੇ ਨਾਮ ਵਿੱਚ ਚੁੱਭੀਆਂ ਲਾਉਂਦਾ ਹੈ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹਦਾ ਮਨ ਜਿਹੜਾ ਹੈ ਟਿਕ ਜਾਂਦਾ ਹੈ, ਮਨ ਜਿਹੜਾ ਹੈ ਉਹ ਟਿਕ ਜਾਂਦਾ ਹੈ, ਭਾਵ ਮਨ ਜਿਹੜਾ ਹੈ ਉਹ ਵਿਕਾਰਾਂ ਵਾਲੇ ਪਾਸੇ ਦੌੜਦਾ ਨਹੀਂ, ਮਨ ਜਿਹੜਾ ਹੈ ਉਹ ਡੋਲਦਾ ਨਹੀਂ। ਹੁਣ ਸਾਧ ਸੰਗਤ ਵੇਖੋ, ਸਾਡੇ ਅੰਦਰ 5 ਵਿਕਾਰ ਨੇ, ਉਹ 5 ਵਿਕਾਰ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਹੁਣ ਜਦੋਂ ਆਪਾਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਨਾ, ਮਹਾਰਾਜ ਕਹਿੰਦੇ ਨੇ ਇਹਨਾਂ 5 ਵਿਕਾਰਾਂ ਨੇ ਤੇਰੇ ਮਨ ਨੂੰ ਵਿਗਾੜਿਆ ਹੋਇਆ ਹੈ, ਇਹਨਾਂ 5 ਵਿਕਾਰਾਂ ਨੇ ਹੀ ਤੈਨੂੰ ਪਰਮਾਤਮਾ ਤੋਂ ਦੂਰ ਕੀਤਾ ਹੋਇਆ ਹੈ। ਇਨ ਪੰਚਨ ਮੇਰਾ ਮਨ ਜੋ ਵਿਗਾੜਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਇਹ ਜਿਹੜੇ 5 ਵਿਕਾਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਸਾਡੇ ਅੰਦਰ ਨੇ, ਗੁਰੂ ਸਾਹਿਬ ਕਹਿੰਦੇ ਇਹਨਾਂ 5 ਵਿਕਾਰਾਂ ਨੇ ਤੇਰੇ ਮਨ ਨੂੰ ਵਿਗਾੜਿਆ ਹੋਇਆ ਹੈ, ਇਹਨਾਂ 5 ਵਿਕਾਰਾਂ ਨੇ ਤੇਰੇ ਮਨ ਨੂੰ ਗਲਤ ਰਾਹ 'ਤੇ ਪਾਇਆ ਹੈ, ਅਤੇ ਇਹਨਾਂ 5 ਵਿਕਾਰਾਂ ਨੇ ਹੀ ਤੈਨੂੰ ਪਰਮਾਤਮਾ ਤੋਂ ਦੂਰ ਕੀਤਾ ਹੋਇਆ ਹੈ, ਵਾਹਿਗੁਰੂ ਤੋਂ ਦੂਰ ਕੀਤਾ ਹੋਇਆ ਹੈ। ਅਤੇ ਮਹਾਰਾਜ ਕਹਿੰਦੇ ਜੇ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇਂਗਾ ਨਾ, ਗੁਰੂ ਦੀ ਸ਼ਰਨ ਵਿੱਚ ਆ ਜਾਵੇਂਗਾ, ਗੁਰੂ ਦੀ ਮਤ ਨੂੰ ਤੂੰ ਆਪਣੇ ਹਿਰਦੇ ਵਿੱਚ ਵਸਾ ਲਵੇਂਗਾ, ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਤੇਰਾ ਮਨ ਜਿਹੜਾ ਹੈ ਉਹ ਡੋਲੇਗਾ ਨਹੀਂ, ਤੇਰਾ ਮਨ ਡੋਲੇਗਾ ਨਹੀਂ। ਅਤੇ ਮੈਂ ਬੇਨਤੀ ਕਰਾਂ ਇਹਨਾਂ ਵਿਕਾਰਾਂ ਤੋਂ ਸਾਨੂੰ ਜੇ ਕੋਈ ਬਚਾ ਸਕਦਾ ਹੈ ਨਾ, ਉਹ ਕੇਵਲ ਅਤੇ ਕੇਵਲ ਮੇਰਾ ਗੁਰੂ ਬਚਾ ਸਕਦਾ ਹੈ, ਕੇਵਲ ਅਤੇ ਕੇਵਲ ਮੇਰਾ ਗੁਰੂ ਬਚਾ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਪਾਵਣ ਬਾਣੀ ਪੜ੍ਹੋ, ਪਾਵਣ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਮਹਾਰਾਜ ਕਹਿੰਦੇ ਨੇ ਰਾਖ ਪਿਤਾ ਪ੍ਰਭ ਮੇਰੇ, ਮੋਹੇ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ। 5 ਵਿਕਾਰ ਨੇ ਤੇ ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ, ਕਰ ਕਰ ਹਾਰਿਓ ਅਨਿਕ ਬਹੁ ਭਾਂਤੀ, ਛੋਡੈ ਕਤਹੂ ਨਾਹੀ, ਏਕ ਬਾਤ ਸੁਣ ਤਾਂ ਕੀ ਓਟਾ, ਸਾਧ ਸੰਗ ਮਿਟ ਜਾਹੀ। ਮਹਾਰਾਜ ਕਹਿੰਦੇ ਜਿਹੜੇ ਵਿਕਾਰ ਮੈਨੂੰ ਤੰਗ ਕਰਦੇ ਸੀ, ਜਿਨ੍ਹਾਂ ਨੇ ਮੈਨੂੰ ਬੜਾ ਦੁਖੀ ਕੀਤਾ ਹੋਇਆ ਸੀ, ਜਦੋਂ ਮੈਂ ਆਪਣੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਮੇਰੇ ਗੁਰੂ ਨੇ ਕਿਰਪਾ ਕਰ ਦਿੱਤੀ, ਉਹਨਾਂ ਵਿਕਾਰਾਂ ਨੂੰ ਮੇਰੇ ਅੰਦਰੋਂ ਦੂਰ ਕਰ ਦਿੱਤਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਇਹ ਸਾਡਾ ਸਰੀਰ ਜਿਹੜਾ ਹੈ ਵਿਸ਼ੇ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ, ਪਰ ਸੱਚ ਜਾਣਿਓ ਸਾਧੂ ਭਾਵ ਜਦੋਂ ਅਸੀਂ ਗੁਰੂ ਦੇ ਕੋਲ ਆ ਜਾਵਾਂਗੇ ਤਾਂ ਸਾਡਾ ਜੀਵਨ ਜਿਹੜਾ ਹੈ ਉਹ ਸੋਹਣਾ ਬਣ ਜਾਵੇਗਾ।
ਸਾਡਾ ਜੀਵਨ ਭਾਗਾਂ ਵਾਲਾ ਬਣ ਜਾਵੇਗਾ। ਵਿਸ਼ੇ ਵਿਕਾਰਾਂ ਤੋਂ ਅਸੀਂ ਮੁਕਤ ਹੋ ਜਾਵਾਂਗੇ, ਵਿਸ਼ੇ ਵਿਕਾਰਾਂ ਤੋਂ ਅਸੀਂ ਮੁਕਤ ਹੋ ਜਾਵਾਂਗੇ। ਅਤੇ ਇਹ ਸਾਰੀ ਕਿਰਪਾ ਜਿਹੜੀ ਹੈ ਇਹ ਤਾਂ ਹੀ ਹੁੰਦੀ ਹੈ ਜੇ ਅਸੀਂ ਗੁਰੂ ਦੀ ਮੱਤ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਾਂਗੇ। ਹੁਣ ਵੇਖੋ ਸਾਧ ਸੰਗਤ, ਸਰਦਾਰ ਹਰੀ ਸਿੰਘ ਨਲੂਆ ਕਿੰਨੀ ਕਿਰਪਾ ਸੀ ਉਹਦੇ 'ਤੇ ਪਰਮਾਤਮਾ ਦੀ, ਗੁਰੂ ਦੀ ਮੱਤ ਨੂੰ ਧਾਰਨ ਕੀਤਾ ਹੋਇਆ ਸੀ ਨਾ, ਗੁਰੂ ਦੀ ਮੱਤ ਨੂੰ ਧਾਰਨ ਕੀਤਾ ਹੋਇਆ ਸੀ। ਜਦੋਂ ਅਫਗਾਨਿਸਤਾਨ ਨੂੰ ਫਤਿਹ ਕੀਤਾ ਨਾ ਸਰਦਾਰ ਹਰੀ ਸਿੰਘ ਨਲੂਏ ਨੇ, ਅਫਗਾਨਿਸਤਾਨ ਨੂੰ ਫਤਿਹ ਕੀਤਾ, ਅਫਗਾਨਿਸਤਾਨ ਨੂੰ ਜਿੱਤ ਲਿਆ। ਅਤੇ ਸਾਧ ਸੰਗਤ ਮੈਂ ਬੇਨਤੀ ਕਰਾਂ, ਅੱਜ ਤੱਕ ਕੋਈ ਵੀ ਅਫਗਾਨਿਸਤਾਨ ਨੂੰ ਜਿੱਤ ਨਹੀਂ ਸਕਿਆ, ਕਿਉਂਕਿ ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਮੰਨਿਆ ਜਾਂਦਾ, ਕੋਈ ਵੀ ਅਫਗਾਨਿਸਤਾਨ ਨੂੰ ਜਿੱਤ ਨਹੀਂ ਸਕਿਆ। ਜੇ ਕਿਸੇ ਨੇ ਅਫਗਾਨਿਸਤਾਨ ਨੂੰ ਜਿੱਤਿਆ ਸੀ ਤਾਂ ਉਹ ਸਰਦਾਰ ਹਰੀ ਸਿੰਘ ਨਲੂਏ ਨੇ ਜਿੱਤਿਆ ਸੀ। ਅਤੇ ਉਸੇ ਅਫਗਾਨਿਸਤਾਨ ਦੀ ਉੱਥੋਂ ਦੀ ਇੱਕ ਔਰਤ ਸੀ ਜਿਹਨੇ ਇਹ ਗੱਲ ਕਹੀ ਸੀ ਕਿ ਬੰਦਾ ਭਾਵੇਂ ਜਿੰਨਾ ਮਰਜ਼ੀ ਤਾਕਤਵਰ ਹੋਵੇ ਪਰ ਔਰਤ 'ਤੇ ਆ ਕੇ ਉਹਦਾ ਇਮਾਨ ਡੋਲ ਜਾਂਦਾ ਹੈ, ਔਰਤ 'ਤੇ ਆ ਕੇ ਉਹ ਡੋਲ ਜਾਂਦਾ, ਆਪਣੇ ਰਸਤੇ ਤੋਂ ਭਟਕ ਜਾਂਦਾ ਹੈ। ਹੁਣ ਸਾਧ ਸੰਗਤ ਧਿਆਨ ਦੇਣਾ, ਹਰੀ ਸਿੰਘ ਨਲੂਏ ਦਾ ਇਮਾਨ ਡਲਾਉਣ ਵਾਸਤੇ ਬਾਨੋ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਗਏ, ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਗਏ। ਅਤੇ ਜਦੋਂ ਇਹਨੇ ਜਾ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਵੇਖਿਆ ਨਾ, ਉਹਦੀ ਪਰਸਨੈਲਿਟੀ ਵੇਖੀ, ਕਹਿੰਦੇ ਇਤਿਹਾਸ ਕਹਿੰਦਾ ਵੀ ਬਹੁਤ ਸੋਹਣਾ ਸੀ ਸਰਦਾਰ ਹਰੀ ਸਿੰਘ ਨਲੂਆ। ਜਦੋਂ ਇਹਨੇ ਹਰੀ ਸਿੰਘ ਨਲੂਏ ਨੂੰ ਵੇਖਿਆ ਤਾਂ ਇਹਦਾ ਮਨ ਬੇਈਮਾਨ ਹੋ ਗਿਆ, ਇਹਦਾ ਮਨ ਬੇਈਮਾਨ ਹੋ ਗਿਆ। ਅਤੇ ਇਹ ਬਾਨੋ ਸਰਦਾਰ ਹਰੀ ਸਿੰਘ ਨਲੂਏ ਨੂੰ ਕਹਿੰਦੀ ਹੈ, ਮੈਨੂੰ ਆਪਣੀ ਕੁੱਖ ਤੋਂ ਤੇਰਾ ਪੁੱਤਰ ਚਾਹੀਦਾ ਹੈ, ਭਾਵ ਮੇਰੇ ਨਾਲ ਵਿਆਹ ਕਰ, ਮੇਰੇ ਨਾਲ ਨਿਕਾਹ ਕਰ, ਮੈਨੂੰ ਆਪਣੀ ਕੁੱਖ ਤੋਂ ਤੇਰਾ ਪੁੱਤਰ ਚਾਹੀਦਾ ਹੈ। ਅਤੇ ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਬਾਨੋ ਜਾ ਚਲੀ ਜਾ, ਨਹੀਂ ਤਾਂ ਮੈਂ ਤੇਰੀ ਗਰਦਨ ਤੇਰੇ ਧੜ ਤੋਂ ਅਲੱਗ ਕਰ ਦੇਵਾਂਗਾ। ਤੂੰ ਆਹ ਸ਼ਬਦ ਕਹਿ ਦਿੱਤਾ, ਆਹ ਕਿੱਦਾਂ ਕਹਿ ਦਿੱਤੇ, ਆਹ ਸ਼ਬਦ ਕਹਿ ਕਿੱਦਾਂ ਦਿੱਤੇ। ਹੁਣ ਸਾਧ ਸੰਗਤ ਜਦੋਂ ਬਾਨੋ ਚੱਲੀ ਹੈ ਨਾ, ਜਦੋਂ ਬਾਨੋ ਚੱਲੀ ਹੈ ਤਾਂ ਉਹਨੇ ਇੱਕ ਗੱਲ ਕਹੀ, ਉਹ ਕਹਿੰਦੀ ਮੈਂ ਸੁਣਿਆ ਗੁਰੂ ਨਾਨਕ ਦੇ ਘਰ ਵਿੱਚੋਂ ਅੱਜ ਤੱਕ ਕੋਈ ਖਾਲੀ ਨਹੀਂ ਮੁੜ ਕੇ ਗਿਆ। ਅਤੇ ਜਦੋਂ ਗੁਰੂ ਨਾਨਕ ਦਾ ਵਾਸਤਾ ਪਾਇਆ ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਬਾਨੋ ਮੇਰੀ ਗੱਲ ਸੁਣ, ਤੂੰ ਗੁਰੂ ਨਾਨਕ ਦਾ ਵਾਸਤਾ ਪਾਇਆ ਗੁਰੂ ਨਾਨਕ ਦਾ, ਤੂੰ ਕਿਹਾ ਗੁਰੂ ਨਾਨਕ ਦੇ ਘਰ 'ਚੋਂ ਕੋਈ ਖਾਲੀ ਨਹੀਂ ਜਾਂਦਾ, ਤੈਨੂੰ ਮੇਰੇ ਵਰਗਾ ਪੁੱਤ ਚਾਹੀਦਾ ਹੈ ਨਾ, ਸੱਚ ਜਾਣਿਓ ਭਾਗਾਂ ਵਾਲਿਓ, ਆਪਣਾ ਕਮਰ ਕੱਸਾ ਖੋਲਿਆ ਸਰਦਾਰ ਹਰੀ ਸਿੰਘ ਨਲੂਏ ਨੇ, ਆਪਣਾ ਕਮਰ ਕੱਸਾ ਖੋਲਿਆ ਅਤੇ ਉਹ ਕਮਰ ਕੱਸਾ ਬਾਨੋ ਦੇ ਸਿਰ ਦੇ ਉੱਤੇ ਦੇ ਦਿੱਤਾ। ਉਹ ਕਹਿੰਦਾ ਤੈਨੂੰ ਮੇਰੇ ਵਰਗਾ ਪੁੱਤ ਚਾਹੀਦਾ ਹੈ, ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਅਤੇ ਮੈਂ ਤੇਰਾ ਧਰਮ ਦਾ ਪੁੱਤ। ਇਹਨੂੰ ਕਹਿੰਦੇ ਨੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਏ, ਜਦੋਂ ਬੰਦਾ ਗੁਰਮਤ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ ਫਿਰ ਮਨ ਜਿਹੜਾ ਹੈ ਉਹ ਡੋਲਦਾ ਨਹੀਂ। ਇਸੇ ਕਰਕੇ ਸਾਧ ਸੰਗਤ ਉਹਨਾਂ ਸਮਿਆਂ ਦੇ ਵਿੱਚ ਕੁਝ ਬੋਲ ਬੋਲੇ ਜਾਂਦੇ ਸੀ ਸਿੱਖਾਂ ਦੇ ਪ੍ਰਤੀ, ਆਏ ਨੇ ਨਿਹੰਗ ਬੂਹਾ ਖੋਲ ਦੇ ਨਿਸੰਗ, 18ਵੀਂ ਸਦੀ ਦੇ ਬੋਲੇ ਨੇ ਇਹ, ਪੀਤੀਏ ਜਾ ਕੋਈ ਗੱਲ ਨਹੀਂ ਬੂਹਾ ਖੋਲ ਦੇ, ਕਿਉਂ, ਕਿਉਂਕਿ ਬਾਹਰ ਗੁਰੂ ਨਾਨਕ ਦਾ ਸਿੱਖ ਆਇਆ ਹੈ, ਗੁਰੂ ਨਾਨਕ ਦੇ ਸਿੱਖ ਦਾ ਕਿਰਦਾਰ ਬੜਾ ਉੱਚਾ ਹੈ, ਤੈਨੂੰ ਡਰਨ ਦੀ ਲੋੜ ਨਹੀਂ। ਸ਼ਈ ਮੋੜੀ ਬਾਬਾ ਕੱਛ ਵਾਲਿਆ, ਰਨ ਗਈ ਰਨ ਬਸਰੇ ਨੂੰ ਗਈ। ਸੱਚ ਜਾਣਿਓ ਭਾਗਾਂ ਵਾਲਿਓ, ਉਹਨਾਂ ਸਮਿਆਂ ਦੇ ਵਿੱਚ ਕੋਈ ਵੀ ਧੀ ਭੈਣ ਕਿਸੇ ਸਿੱਖ ਨੂੰ ਦੇਖ ਲੈਂਦੀ ਸੀ ਨਾ, ਇਕੱਲੀ ਕਿਸੇ ਸਿੱਖ ਨੂੰ ਦੇਖ ਲੈਂਦੀ ਸੀ, ਉਹ ਕਹਿੰਦੀ ਮੇਰਾ ਡਰ ਖਤਮ ਹੋ ਗਿਆ, ਮੇਰੀ ਹਿਫਾਜ਼ਤ ਕਰਨ ਵਾਲਾ ਆ ਗਿਆ, ਮੇਰਾ ਮਾਂ ਪਿਓ ਆ ਗਿਆ। ਇਸੇ ਕਰਕੇ ਸਾਧ ਸੰਗਤ ਅਹਿਮਦ ਸ਼ਾਹ ਅਬਦਾਲੀ ਦੇ ਦਰਬਾਰੀ ਕਵੀ ਨੇ ਸਿੱਖਾਂ ਦੀ ਉਸਤਤ ਕੀਤੀ ਸੀ। ਉਹ ਕਹਿੰਦਾ ਕਿੰਨ ਕੁਸ਼ੰਦ ਨਾ ਮਰਦ ਰਾਹੇ ਚਗਾ, ਗਰੇ ਜ਼ੰਦਾ ਨਾ ਹਮ ਨਾ ਗੀਰੰਦਰਾਰ, ਜ਼ਰੋ ਜ਼ੇਵਰ ਜ਼ਨ ਬਤਾਰਾਜ ਨੀਜ਼, ਨਗੀਰੰਦ ਗਰੂ ਮਹਿਰੋ ਹਸਤੋ ਕਨੀਜ਼, ਜਨਾ ਹਮ ਨਾ ਬਾਸ਼ਦ ਮਿਆਨੇ ਸਗਾ, ਨਾ ਦੁਸਦੀ ਬਵਦਗਾਰੇ ਈ ਬਦਰਗਾ। ਉਹ ਕਹਿੰਦਾ ਸਿੱਖ ਵਿਕਾਰੀ ਨਹੀਂ ਹੁੰਦੇ, ਸਿੱਖ ਵਿਕਾਰੀ ਨਹੀਂ ਹੁੰਦੇ। ਅਗਲੀ ਗੱਲ ਉਹ ਕਹਿੰਦਾ ਹੈ, ਕਹਿੰਦਾ ਸਿੱਖ ਕਿਸੇ ਬਜ਼ੁਰਗ 'ਤੇ ਵਾਰ ਨਹੀਂ ਕਰਦੇ, ਸਿੱਖ ਕਿਸੇ ਔਰਤ 'ਤੇ ਵਾਰ ਨਹੀਂ ਕਰਦੇ, ਸਿੱਖ ਕਿਸੇ ਬੱਚੇ 'ਤੇ ਵਾਰ ਨਹੀਂ ਕਰਦੇ, ਇੱਥੋਂ ਤੱਕ ਸਿੱਖ ਜਿਹੜੇ ਨੇ ਉਹ ਕਿਸੇ ਨਿਹੱਥੇ 'ਤੇ ਵਾਰ ਨਹੀਂ ਕਰਦੇ। ਕਾਜੀ ਨੂਰ ਮੁਹੰਮਦ ਆਪਣੇ ਇਸ ਫਾਰਸੀ ਨਾਮੇ ਦੇ ਵਿੱਚ ਕਹਿੰਦਾ ਹੈ, ਇਸ ਦੁਨੀਆ ਦੇ ਵਿੱਚ ਸਭ ਤੋਂ ਕੋਈ ਉੱਚੇ ਅਤੇ ਸੁੱਚੇ ਕਿਰਦਾਰ ਵਾਲਾ ਜੇਕਰ ਮੈਂ ਕੋਈ ਵੇਖਿਆ ਹੈ ਤਾਂ ਉਹ ਗੁਰੂ ਨਾਨਕ ਦਾ ਸਿੱਖ ਵੇਖਿਆ ਹੈ, ਉਹ ਗੁਰੂ ਨਾਨਕ ਦਾ ਸਿੱਖ ਵੇਖਿਆ ਹੈ। ਅਤੇ ਇਹ ਬਖਸ਼ਿਸ਼ ਕਿੱਦਾਂ ਹੁੰਦੀ ਹੈ,
महाराज कहिंदे गुरमत मन ठहराई है मेरी जिंदड़िए अनंत ना काहूं डोलै राम। जदों बंदा गुरमत ते पहरा दिंदा है गुरु दी मत अपने हिरदे विच वसा लैंदा है फिर उहदा मन डोलदा नहीं। मन चिंदेड़ा फल पाया हर प्रभु गुण नानक बाणी बोले राम। जेदे हिरदे दे विच परमात्मा वस गया, जेदे हिरदे दे विच वाहिगुरु वस गया, जेड़ा उस रब्बी बाणी नू उचारण करदा है, रब्बी बाणी नू गाउंदा है, महाराज कहिंदे ने फिर मन चिंदेड़ा फल पाया, उहनू सारा कुछ प्राप्त हो जांदा है, उहनू सारा कुछ प्राप्त हो जांदा। कहण तो भाव जेड़ा रब दी भगती करदा है ना, परमात्मा दी भगती करदा है, सच जाणियो साध संगत उहनू जिंदगी च किसी चीज़ दा घाटा नहीं रह जांदा। महाराज पावन बाणी दे विच वी कहिंदे ने जो मांगै ठाकुर अपने ते सोई सोई देवै। जिहड़ा रब की भगती करता है, परमात्मा की भगती करता है, बाणी पढ़ता है, बाणी सुनता है, बाणी गाँवता है, महाराज कहिंदे गुरु ओदियां झोलियां भर दिंदा है, गुरु ओनू जिंदगी च किसी चीज़ का घाटा नहीं रहन दिंदा। जो मांगै ठाकुर अपने ते सोई सोई दे मैं, जां पावन बाणी च बचन आउंदे ने इच्छा पूरक सर्ब सुखदाता हर जां के वस है काम ते ना सो ऐसा हर त्याई है मेरे जीअड़े ता सर्ब सुख पावै मेरे मना। महाराज कहिंदे जो मांगै सोई सोई पावै, सेव हर के चरण परायण अबनासी खेम चाहे जे नानक सदा सिमर नारायण। सतगुरु पातशाह जी कहिंदे ने उहनू मन चिंदेड़ा फल प्राप्त हो जांदा है, किन्नू जिहड़ा रब दी भगती करदा है, जिहड़ा उस रब्बी बाणी नू गाउंदा है। गुरमत मन अमृत बुठड़ा मेरे जिंदड़िए मुख अमृत बैन अलाए राम। बड़ी प्यारी गल सतगुरु पातशाह जी ने कीती। महाराज कहिंदे नाम रूपी अमृत जिहदे मन विच वस गया ना, नाम रूपी अमृत जिहदे हिरदे विच वस गया, सतगुरु पातशाह जी कहिंदे ने फिर उहदा जिहड़ा बोल बाणी है ना, बोल बाणी उह बड़ा वधिया बन जांदा है। भाव उह किसे नू माड़ा नहीं बोलदा, हिरदे च रब वस गया। आपां देखदे हां जी जिन्हां ते परमात्मा दी किरपा है, जिन्हां ते वाहिगुरू दी किरपा है, जिन्हां दे हिरदे च परमात्मा दा नाम वस गया, तुसी किते उहनां दे कोल खड़ के देखो उह केवल रब दीआं ही गल्लां करदे ने, केवल परमात्मा दीआं गल्लां करदे ने, किसे नूं उह माड़ा नहीं बोलदे। इह गल सच्ची है साध संगत। महाराज कहिंदे ने जदों रब दा नाम वस गया ना, उदों वह बंदा मिठे बोल बोलता है, चंगे बोल बोलता है, किसी नूं कबोल नहीं बोलता। क्यों? क्योंकि उन्हूं पता लग जाता है सबना मन मानक ठाहन मूल मचांगवा जे तौ पिरियां दी सिक हिआउ ना ठाहे। कही दा भी रब सारिया च वसदा है, परमात्मा च परमात्मा सारिया च वसदा है, मैं क्यों किसी नूं माड़ा कहां। एक फिक्का ना गलाए सबना मैं सच्चा धनी, वह किसी नूं माड़ा नहीं बोलता। क्यों? क्योंकि उन्हूं पता है कि रब सारियां दे विच वसदा है। फिक्का बोल विगुचना सुन मूरख मन वि अजान। महाराज की बाणी भी कहिंदी है भाई हमेशा चंगे बोल बोल, जित बोलै पत पाई है सो बोलिया प्रवान। जिहड़े बोल बोलिया तैनू गुरु घर विच इज्जत मिले, समाज विच इज्जत मिले। महाराज कहिंदे ओह बोल बोल, ते जिहड़े बोल बोलिया समाज दे विच तेरी इज्जत घटे, तेरी पत घटे, सतगुरु पातशाह कहिंदे ओह बोल ना बोल। ते महाराज कहिंदे ने जिन्हां ते रब दी किरपा हो जांदी है, परमात्मा दी किरपा हो जांदी है, जिन्हां दे मन विच परमात्मा दा नाम वस गया, फिर अमृत बैन अलाए राम, भाव ओह हमेशा ही अपनी रसना तो मिठा बोलदे हन। अमृत बाणी भगत जना के मेरे जिंदड़िए मन सुनिया हर लिवलाए राम। फिर उन्हां भगत जना दा बोल बाणी जिहड़ा है ना, उन्हां भगत जना दा बोल बाणी बड़ा वधिया बन जांदा है। साध संगत इहो जिहे गुरमुखां दी संगत करके फिर मन जिहड़ा है उस परमात्मा दे नाल जुड़ जांदा है। चिरे विशुन्ना हर प्रभ पाया
ਗਲ ਮਿਲਿਆ ਸਹਿਜ ਸੋ ਪਾਏ ਰਾਮ। ਸਾਧ ਸੰਗਤ ਚਿਰੀ ਵਿਛੁੰਨੇ, ਅਸੀਂ ਉਸ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਆਪਾਂ ਪਾਵਣ ਬਾਣੀ ਪੜ੍ਹਦੇ ਹਾਂ, ਬਾਣੀ 'ਚ ਬਚਨ ਆਉਂਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਹੇ ਵਾਹਿਗੁਰੂ ਜੀ, ਹੇ ਰੱਬ ਜੀ, ਅਸੀਂ ਤੁਹਾਡੇ ਤੋਂ ਵਿਛੜੇ ਹੋਏ ਹਾਂ। ਪਰਮਾਤਮਾ ਜੀ, ਅਸੀਂ ਤੁਹਾਡੇ ਤੋਂ ਜਨਮਾਂ ਜਨਮਾਂ ਦੇ ਵਿਛੜੇ ਹੋਏ ਹਾਂ, ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਆਪਾਂ ਪਾਵਣ ਬਾਣੀ ਪੜ੍ਹਦੇ ਹਾਂ, ਬਾਣੀ 'ਚ ਬਚਨ ਆਉਂਦੇ ਨੇ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀ। ਹੁਣ ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਤੇਰੇ ਅੰਦਰ ਪਰਮਾਤਮਾ ਦੇ ਪ੍ਰਤੀ ਵਿਛੋੜਾ ਹੋਣਾ ਚਾਹੀਦਾ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਿੱਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ। ਵੇਖੋ, ਜਿਹਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਨਹੀਂ, ਪਰਮਾਤਮਾ ਨੂੰ ਮਿਲਣ ਦੀ ਤਾਂਘ ਨਹੀਂ, ਜਿਹਦੇ ਅੰਦਰ ਇਹ ਵਿਛੋੜਾ ਹੀ ਨਹੀਂ ਹੈਗਾ ਵੀ ਮੈਂ ਬੜੇ ਚਿਰਾਂ ਤੋਂ ਪਰਮਾਤਮਾ ਤੋਂ ਵਿਛੜਿਆ ਆ, ਅਤੇ ਆ ਮਨੁੱਖਾ ਜਨਮ ਦੇ ਵਿੱਚ ਮੈਂ ਪਰਮਾਤਮਾ ਨੂੰ ਵਿਛੜ ਪਰਮਾਤਮਾ ਨੂੰ ਮਿਲਣਾ ਆ, ਵਾਹਿਗੁਰੂ ਨੂੰ ਮਿਲਣਾ ਆ। ਬਾਬਾ ਫਰੀਦ ਸਾਹਿਬ ਕਹਿੰਦੇ ਜਿਹਦੇ ਅੰਦਰ ਰੱਬ ਦੇ ਪ੍ਰਤੀ ਵਿਛੋੜਾ ਹੀ ਨਹੀਂ, ਅਸਲ ਦੇ ਵਿੱਚ ਉਹਦਾ ਜਿਹੜਾ ਸਰੀਰ ਹੈ ਨਾ, ਉਹ ਸ਼ਮਸ਼ਾਨ ਘਾਟ ਦੇ ਬਰਾਬਰ ਹੈ, ਭਾਵ ਉਹ ਮੁਰਦਾ ਹੈ, ਉਹ ਆਤਮਿਕ ਮੌਤੇ ਮਰਿਆ ਹੋਏ। ਜਿਹਦੇ ਅੰਦਰ ਪਰਮਾਤਮਾ ਨੂੰ ਮਿਲਣ ਦਾ, ਵਾਹਿਗੁਰੂ ਨੂੰ ਮਿਲਣ ਦਾ ਚਾਹ ਨਹੀਂ। ਅਰਦਾਸ ਕਰੀਏ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਮਹਾਰਾਜ ਕਹਿੰਦੇ ਨੇ ਜਿਹਦੇ ਅੰਦਰ ਜਿਹਨੂੰ ਇਹ ਵਿਛੋੜੇ ਦਾ ਤਾਂਘ ਪੈਦਾ ਹੋਈ ਵੀ ਮੈਂ ਰੱਬ ਨੂੰ ਮਿਲਣਾ ਹੈ, ਪਰਮਾਤਮਾ ਨੂੰ ਮਿਲਣਾ ਹੈ, ਅਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਫਿਰ ਸਤਿਗੁਰੂ ਪਾਤਸ਼ਾਹ ਜੀ ਉਹਨੂੰ ਆਪਣੇ ਨਾਲ ਮਿਲ ਲੈਂਦੇ ਨੇ, ਜਿਹਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੈ। ਜਨ ਨਾਨਕ ਮਨ ਅਨੰਦ ਪਿਆ ਹੈ ਮੇਰੇ ਜਿੰਦੜੀਏ, ਅਨਹਤ ਸ਼ਬਦ ਵਜਾਏ ਰਾਮ। ਜਿਹਨੂੰ ਰੱਬ ਮਿਲ ਗਿਆ, ਜਿਹਨੂੰ ਪਰਮਾਤਮਾ ਮਿਲ ਗਿਆ, ਫਿਰ ਮਹਾਰਾਜ ਕਹਿੰਦੇ ਅਨਹਦ ਨਾਦ ਉਹਦੇ ਮਨ ਵਿੱਚ ਵੱਜਣੇ ਸ਼ੁਰੂ ਹੋ ਜਾਂਦੇ ਨੇ, ਇੱਕ ਰਸ ਬਾਣੀ ਚੱਲ ਪੈਂਦੀ ਹੈ, ਭਾਵ ਉਹਦਾ ਖੰਡ ਦੇ ਨਾਲ ਭਰ ਜਾਂਦਾ ਹੈ, ਖਿੜਾ ਉਹਦੇ ਨਾਲ ਭਰ ਜਾਂਦਾ ਹੈ। ਆਪਾਂ ਪਾਵਣ ਬਾਣੀ ਪੜ੍ਹਦੇ ਹਾਂ, ਪੁੱਛੋ ਗੁਰੂ ਸਾਹਿਬ ਨੂੰ ਵੀ ਮਹਾਰਾਜ ਆਨੰਦ ਦੀ ਪ੍ਰਾਪਤੀ ਕਿੱਦਾਂ ਹੁੰਦੀ ਹੈ, ਅਤੇ ਮਹਾਰਾਜ ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਦਣ ਮੇਰਾ ਹਿਰਦਾ ਆਨੰਦ ਦੇ ਨਾਲ ਭਰ ਗਿਆ ਜਿੱਦਣ ਮੈਂ ਆਪਣੇ ਗੁਰੂ ਨੂੰ ਪਾ ਲਿਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ 'ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ 'ਤੇ ਕਿਰਪਾ ਕਰੇ ਪਿਆਰਿਆ। ਮਹਾਰਾਜ ਕਹਿੰਦੇ ਅਸਲ ਆਨੰਦ ਜਿਹੜਾ ਹੈ ਨਾ, ਅਸਲ ਆਨੰਦ ਉਹ ਗੁਰੂ ਦੇ ਕੋਲ ਆ ਕੇ ਹੀ ਪ੍ਰਾਪਤ ਹੁੰਦਾ ਹੈ। ਵੇਖੋ ਸਾਧ ਸੰਗਤ, 20 ਸਾਲ ਭਾਈ ਲਹਿਣਾ ਜੀ ਵੈਸ਼ਨੋ ਦੇਵੀ ਜਾਂਦੇ ਰਹੇ ਪਰ ਆਨੰਦ ਨਹੀਂ ਮਿਲਿਆ। ਮਾਫ ਕਰਨਾ, ਜਿਹੜਾ ਆਨੰਦ 20 ਸਾਲਾਂ ਦੇ ਵਿੱਚ ਪ੍ਰਾਪਤ ਨਹੀਂ ਨਾ ਹੋਇਆ, ਉਹ ਬਾਬੇ ਨਾਨਕ ਦੀ ਬਾਣੀ ਦਾ ਇੱਕ ਸ਼ਬਦ ਸੁਣ ਕੇ ਪ੍ਰਾਪਤ ਹੋ ਗਿਆ। ਗੁਰੂ ਅਮਰਦਾਸ ਮਹਾਰਾਜ ਦੀ ਗੱਲ ਕਰੀਏ ਤੇ ਗੁਰੂ ਬਣਨ ਤੋਂ ਪਹਿਲਾਂ ਗੁਰੂ ਅਮਰਦਾਸ 20 ਸਾਲ ਹਰਿਦੁਆਰ ਜਾਂਦੇ ਰਹੇ ਗੰਗਾ ਨਹਾਉਣ ਵਾਸਤੇ, ਪਰ ਮਨ ਨੂੰ ਆਨੰਦ ਨਹੀਂ ਮਿਲਿਆ, ਮਨ ਨੂੰ ਸ਼ਾਂਤੀ ਨਹੀਂ ਮਿਲੀ, ਮਨ ਨੂੰ ਸਹਿਜ ਨਹੀਂ ਮਿਲਿਆ। ਸੱਚ ਜਾਣਿਓ, ਆਪਣੀ ਭਤੀਜ ਨੌ ਪਾਸੋਂ ਇੱਕੋ ਹੀ ਸ਼ਬਦ ਸੁਣਿਆ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਭਏ, ਜਿਉਂ ਜੋ ਕਿਰਤ ਚਲਾਏ ਤਉ ਚੱਲੀਐ, ਤਉ ਗੁਣ ਨਾਹੀਂ ਅੰਤ ਹਰੇ। ਸੱਚ ਜਾਣਿਓ ਭਾਗਾਂ ਵਾਲਿਓ, ਮਨ ਆਨੰਦ ਦੇ ਨਾਲ ਭਰ ਗਿਆ, ਮਨ ਆਨੰਦ ਦੇ ਨਾਲ, ਜਿਹੜਾ ਆਨੰਦ 20 ਸਾਲਾਂ ਦੇ ਵਿੱਚ ਨਹੀਂ ਮਿਲਿਆ, ਉਹ ਆਨੰਦ ਗੁਰੂ ਦੀ ਬਾਣੀ ਦਾ ਇੱਕ ਸ਼ਬਦ ਸੁਣ ਕੇ ਮਿਲ ਗਿਆ। ਅਤੇ ਮਹਾਰਾਜ ਕਹਿੰਦੇ ਨੇ ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਜਿਹੜਾ ਪਰਮਾਤਮਾ ਦੇ ਵਿੱਚ ਇੱਕਮਿੱਕ ਹੋ ਗਿਆ, ਫਿਰ ਉਹਦੇ ਅੰਦਰ ਅਨਾਹਦ ਨਾਦ ਚੱਲਦੇ ਨੇ, ਇੱਕ ਰਸ ਬਾਣੀ ਚੱਲਦੀ ਹੈ। ਅਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਹੜਾ ਉਹਦਾ ਹਿਰਦੇ ਰੂਪੀ ਘਰ ਹੈ ਉਹ ਆਨੰਦ ਦੇ ਨਾਲ ਭਰ ਜਾਂਦਾ ਹੈ, ਭਾਵ ਉਹ ਸਦਾ ਖਿੜਾਓ ਦੇ ਵਿੱਚ ਰਹਿੰਦਾ ਹੈ। ਸਖੇ ਸਹੇਲੇ ਮੇਰੀ ਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੈ ਰਾਮ। ਹੇ ਸਖੀ ਸਹੇਲੀ, ਹੇ ਮੇਰੀ ਜਿੰਦੜੀਏ, ਕੋਈ ਮੈਨੂੰ ਉਸ ਪਰਮਾਤਮਾ ਦੇ ਨਾਲ ਮਿਲਾ ਦੇਵੇ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਾਂ ਤਿਸ ਪੈ ਆਪ ਵਿੱਚ ਆਈ। ਕਹਿੰਦੇ ਮੈਨੂੰ ਕੋਈ ਉਹ ਪਰਮਾਤਮਾ ਦੇ ਨਾਲ ਮਿਲਾ ਦੇਵੇ, ਪਰਮਾਤਮਾ ਦੇ ਨਾਲ ਜੋੜ ਦੇਵੇ। ਆਪਾਂ 12 ਮਾਹ ਦੀ ਬਾਣੀ ਪੜ੍ਹਦੇ ਹਾਂ ਅਤੇ ਪੁੱਛੀਏ ਸਤਿਗੁਰੂ ਨੂੰ ਵੀ ਰੱਬ ਦੇ ਨਾਲ ਕਿੱਦਾਂ ਜੁੜਨਾ ਹੈ, ਅਤੇ ਮਹਾਰਾਜ ਕਹਿੰਦੇ ਸੰਤ ਸਹਾਈ ਰਾਮ ਕੇ
कर कृपा दिया मलाए। महाराज कहिंदे गुरुद्वारे आ संगत कर, गुरमुखां दी संगत कर। जे तू गुरमुखां दी संगत विच आवेगा ते फिर तू उस परमात्मा नू मिल सकेगा। जां महाराज कहिंदे संत सहाई प्रेम के कर कृपा हों तिनकै लागों पाए। कहिंदे रब नू मिलाउण दे विच संत जना ने ही जिहड़ी है वह सहायता करनी है। ते गुरु साहब कृपा करदे ने, बख्शिश करदे ने। महाराज कहिंदे ने भी कोई संत जन, कोई भगत जन जिहड़ा है वह तेनू उस परमात्मा दे नाल मिला सकदा है। हौ मन देवो तिस अपना मेरी जिंदड़िए, हर प्रभ की हर कथा सुनावे राम। मेरे हर प्रीतम की कोई बात सुनावे, से भाई से मेरा वीर। महाराज कहिंदे कोई मैनू वो रब की कथा सुनावे, कोई मैनू वो परमात्मा की बाणी सुनावे, मैं अपना तन भी उन्हू दे दवा ते मैं अपना मन भी उन्हू दे दवा। भाव जिहड़ा रब दियां गल्लां करदा है, जिहड़ा परमात्मा दियां गल्लां करदा है, सतगुरु पातशाह जी कहिंदे ने मैं सारा कुछ उन्हू समर्पित कर देवां। गुरमुख सता अराध हर मेरी जिंदड़िए, मन चिंदे अड़ा फल पावे राम। गुरमुख सदा अराध हर मेरी जिंदड़िए, मन चिंदे अड़ा फल पावे राम। कहिंदे गुरु दी शरण दे विच आ, गुरु दी शरण दे विच आ के उस परमात्मा दा नाम जप, उस परमात्मा दा नाम ते आ। जे गुरु दी शरण विच आ के परमात्मा दा नाम ते आवेगा ते सारे फल गुरु तेरी झोली दे विच पा देवेगा। भाई साहब भाई नंद लाल सिंह जी दा एक बड़ा प्यारा बचन आउंदा है। भाई साहब कहिंदे ने सहबते नेकां अगर बाशद नसीब, दौलते जावीद जाबी ए हबीब। भाई नंद लाल सिंह कहिंदे जिहड़ा गुरु की शरण विच आ जांदा है, गुरु की शरण विच आ के जिहड़ा रब की भगती करता है, परमात्मा की भगती करता है, गुरु उहदी झोली दे विच सारे फल पा दिंदा है। नानक भज हर शरणागति मेरे जिंदड़िए, बड भागे नाम ते आवे राम। कहिंदे पंजवें पातशाह कहिंदे ने भी तू गुरु की शरण विच आ, गुरु की शरण विच आ के परमात्मा दा नाम जप, फिर वड्डियां भागां दे नाल तेनू परमात्मा दे नाम की प्राप्ति हो जाएगी। कर कृपा प्रभ आए मिल मेरी जिंदड़िए, गुरमत नाम परगासे राम। कहिंदे गुरु की शरण विच आ के गुरु नू मिल, फिर तेरे अंदर परमात्मा दे नाम दा प्रकाश हो जावेगा, भाव परमात्मा दे नाम दा चानन हो जावेगा। हौ हर बाज उड़िनिया मेरे जिंदड़िए, जो जल बिन कमल उदासे राम। संगत जे कमल पानी दे विच है ना ते कमल खिड़िया है, ते जे कमल दे फुल दा पानी तो विछोड़ा पै जावे ते सच जाणियो वह सड़ सुक के सवा हो जाता है। पातशाह कहिंदे इस तरह जिहड़ा सिख गुरु दे नाल जुड़िया है वह सदा ही सुखी रहिंदा है, ते जिहड़ा सिख गुरु नालों टुट जाता है वह सदा उदास रहिंदा है। परमेश्वर ते भुल्लिया व्यापन सभे रोग, बेमुख होए राम ते लगन जन्म विजोग। जिहड़ा गुरु नालों टुट गया पातशाह कहिंदे वह उदास रहिंदा है, ते जिहड़ा रब की भगती करता है वह हमेशा ही कमल दे फुल वांग खिड़िया रहिंदा है। गुरपूरै मिलाया मेरी जिंदड़िए, हर सज्जन हर प्रभ पासे राम। पूरे गुरु ने कृपा की, पूरे गुरु ने बख्शिश की, मैनू परमात्मा का साथ दे दिता, मैनू परमात्मा दे नाल मिला दिता, ते ओ रब जेड़ा है ना, ओ रब कह रविदास हाथ पै नेरे, ओ जेड़ा परमात्मा है ओ हुण मैनू 24 घंटे अपने अंग संग महसूस हुंदा है। धन धन गुरु हर दस्या मेरी जिंदड़िए, जन नाम बिगासे राम। अंतले बंद विच सतगुरु पातशाह जी बख्शिश करदे ने, धन है गुरु
ਧੰਤਾ ਦੇ ਯੋਗ ਹੈ ਗੁਰੂ ਜਿਹਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਮੈਨੂੰ ਉਸ ਪਰਮਾਤਮਾ ਦੇ ਨਾਲ ਜੋੜ ਦਿੱਤਾ ਉਸ ਵਾਹਿਗੁਰੂ ਦੇ ਨਾਲ ਜੋੜ ਦਿੱਤਾ ਅਤੇ ਜਦੋਂ ਦਾ ਮੈਂ ਉਸ ਰੱਬ ਦੇ ਨਾਲ ਉਸ ਪਰਮਾਤਮਾ ਦੇ ਨਾਲ ਜੁੜਿਆ ਹਾਂ ਉਦੋਂ ਦਾ ਵਿਗਾਸੇ ਰਾਮ ਭਾਵ ਮੇਰਾ ਜੀਵਨ ਸੋਹਣਾ ਬਣ ਗਿਆ ਮੇਰਾ ਜਿਹੜਾ ਜੀਵਨ ਹੈ ਉਹ ਚੜ੍ਹਦੀ ਕਲਾ ਵਾਲਾ ਬਣ ਗਿਆ। ਸਾਧ ਸੰਗਤ ਇਹ ਗੱਲ ਪੱਕੀ ਹੈ ਜਿਹੜਾ ਰੱਬ ਦੀ ਭਗਤੀ ਨਹੀਂ ਕਰਦਾ ਆਤਮਾ ਦੀ ਭਗਤੀ ਉਹ ਮੋਹ ਮਾਇਆ ਦੇ ਵਿੱਚ ਖਚਤ ਰਹਿੰਦਾ ਹੈ ਵਿਸ਼ੇ ਵਿਕਾਰਾਂ ਦੇ ਵਿੱਚ ਖਚਤ ਰਹਿੰਦਾ ਹੈ। ਪਰ ਸੱਚ ਜਾਣਿਓ ਜਿਹੜਾ ਰੱਬ ਦੀ ਭਗਤੀ ਕਰਦਾ ਹੈ ਪਰਮਾਤਮਾ ਦੀ ਭਗਤੀ ਕਰਦਾ ਹੈ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ ਫਿਰ ਗੁਰੂ ਕਿਰਪਾ ਕਰਦਾ ਹੈ ਉਹਨੂੰ ਰੱਬ ਦੇ ਨਾਲ ਜੋੜ ਦਿੰਦਾ ਹੈ ਅਤੇ ਉਹਦਾ ਜਿਹੜਾ ਹਿਰਦਾ ਹੈ ਉਹ ਵਿਗਸ ਜਾਂਦਾ ਹੈ ਭਾਵ ਖਿੜਾਓ ਦੇ ਵਿੱਚ ਆ ਜਾਂਦਾ ਹੈ ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਇਸ ਪੂਰੇ ਸ਼ੰਤ ਦੇ ਅੰਦਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹੋ ਗੱਲ ਸਮਝਾਈ ਹੈ ਕਿ ਹੇ ਭਾਈ ਇਹ ਮਨੁੱਖਾ ਜਨਮ ਰੱਬ ਦੀ ਭਗਤੀ ਕਰਨ ਵਾਸਤੇ ਮਿਲਿਆ ਹੈ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਮਿਲਿਆ ਹੈ। ਹੇ ਬੰਦਿਆ ਤੂੰ ਗੁਰੂ ਦੀ ਸ਼ਰਨ ਵਿੱਚ ਪੈ ਕੇ ਗੁਰੂ ਦੀ ਦੱਸੀ ਮੱਤ 'ਤੇ ਚੱਲ ਕੇ ਉਸ ਪਰਮਾਤਮਾ ਦੀ ਭਗਤੀ ਕਰ ਉਸ ਵਾਹਿਗੁਰੂ ਦੀ ਭਗਤੀ ਕਰ ਤਾਂ ਹੀ ਤੇਰਾ ਜਿਹੜਾ ਜੀਵਨ ਹੈ ਉਹ ਸਫਲਾ ਹੋਵੇਗਾ। ਸੋ ਸਾਧ ਸੰਗਤ ਕਥਾ ਕਰਦਿਆਂ ਗੁਰਮਤਿ ਦੀ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਬੇਅੰਤ ਭੁੱਲਾਂ ਗਲਤੀਆਂ ਹੋਈਆਂ ਹਨ। ਧੰਨਵਾਦ ਗੁਰੂ ਘਰ ਦੇ ਹੈੱਡ ਗ੍ਰੰਥੀ ਗਿਆਨੀ ਪ੍ਰਨਾਮ ਸਿੰਘ ਜੀ ਉਹਨਾਂ ਦਾ ਧੰਨਵਾਦ ਇੱਥੋਂ ਦੀ ਸਮੁੱਚੀ ਮੈਨੇਜਮੈਂਟ ਦਾ ਸਭ ਤੋਂ ਵੱਡਾ ਧੰਨਵਾਦ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਗੁਰੂ ਤੇਗ ਬਹਾਦਰ ਸਾਹਿਬ ਨੇ ਅਪਾਰ ਕਿਰਪਾ ਕੀਤੀ ਸੀਸ ਦੇ ਉੱਤੇ ਹੱਥ ਰੱਖ ਕੇ ਪਾਤਸ਼ਾਹ ਨੇ ਕਥਾ ਕਰਵਾਈ ਹੈ। ਸਾਧ ਸੰਗਤ ਕਥਾ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਮਾਫ਼ ਕਰ ਦੇਣੀਆਂ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਮਾਫ਼ ਕਰ ਦੇਣੀਆਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ ਚਾ ਪਗ ਸਗਲ ਸਮਗਰੀ ਤੁਮਰ ਸੂਤਰ ਤਾਰੀ ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਤੁਮਹੇ ਜਾਨੀ ਨਾਨਕ ਦਾਸ ਤੁਮਰੀ ਗਤ ਮਿਤ ਤੁਮਹੇ ਜਾਨੀ ਨਾਨਕ ਦਾਸ ਬੋਲੋ ਜੇ ਵਾਹਿਗੁਰੂ।